ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਡਾਕਟਰ ਕੀਰਤ ਕੌਰ ਸਿਬੀਆ, ਚੈਸਟ ਸਪੈਸ਼ਲਿਸਟ SPS ਹਸਪੀਟਲਸ ਲੁਧਿਆਣਾ। ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਟੌਪ ਕੁਐਸਚਨਸ ਜੋ ਕਿ ਮਰੀਜ਼ ਪੁੱਛਦੇ ਨੇ। ਤੇ ਅੱਜ ਦਾ ਟੌਪ ਕੁਐਸਚਨ ਹੈ ਕਿ ਕੀ ਲੰਬੇ ਅਰਸੇ ਤੱਕ ਖਾਂਸੀ ਰਹਿਣਾ TB ਹੋ ਸਕਦਾ ਹੈ? ਤਾਂ ਇਸ ਦਾ ਜਵਾਬ ਹੈ ਜ਼ਰੂਰ ਹੋ ਸਕਦਾ ਹੈ, ਪਰ ਹੋਰ ਵੀ ਬਹੁਤ ਸਾਰੀ ਬਿਮਾਰੀਆਂ ਹੋ ਸਕਦੀ ਹੈ। ਅਗਰ ਕਿਸੇ ਨੂੰ ਬਹੁਤ ਲੰਬੇ ਅਰਸੇ ਤੱਕ ਖਾਂਸੀ ਰਹਿ ਰਹੀ ਹੈ, ਹੋ ਸਕਦਾ ਹੈ ਕਿ ਉਹਨਾਂ ਨੂੰ ਦਮਾ ਹੋਏ, ਹੋ ਸਕਦਾ ਉਹਨਾਂ ਨੂੰ COPD ਹੋਏ ਜਾਂ ILD ਹੋਏ, ਬਹੁਤ ਸਾਰੀਆਂ ਬਿਮਾਰੀਆਂ ਹੋ ਸਕਦੀਆਂ। ਬਟ ਖਾਂਸੀ ਰਹਿਣ ਦੇ ਨਾਲ ਹੋਰ ਕੀ ਲੱਛਣ ਨੇ ਇਹ ਵੀ ਦੇਖਣਾ ਚਾਹੀਦਾ ਹੈ ਕਿ ਕਿਸੇ ਨੂੰ weight loss ਹੈ, ਭੁੱਖ ਘੱਟ ਲੱਗ ਰਹੀ ਹੈ, ਫੀਵਰ ਆ ਰਿਹਾ ਹੈ, ਫੀਵਰ ਸ਼ਾਮ ਨੂੰ ਜ਼ਿਆਦਾ ਆਉਂਦਾ ਹੈ, ਕੰਮ ਕਰਨ ਦੀ ਕਪੈਸਿਟੀ ਘੱਟ ਰਹੀ ਹੈ, ਸਾਹ ਚੜ ਰਿਹਾ ਹੈ, ਖਾਂਸੀ ਰਹਿ ਰਹੀ ਹੈ ਅਤੇ ਨਾਲ ਬਲਗਮ ਵੀ ਆ ਰਹੀ ਹੈ, ਕਿਤੇ ਬਲਗਮ 'ਚ ਖੂਨ ਆ ਰਿਹਾ ਹੈ। ਬਾਕੀ ਸਾਰੇ ਸਿੰਪਟਮਸ ਨੂੰ ਵੀ ਨਾਲ ਜੋੜ ਕੇ ਦੇਖਿਆ ਜਾਂਦਾ ਹੈ ਕਿ ਕੀ ਬਿਮਾਰੀ ਹੋ ਸਕਦੀ ਹੈ। ਅਤੇ ਡੈਫੀਨੇਟਲੀ ਅੱਗੇ ਟੈਸਟ ਕਰਕੇ ਦੇਖਿਆ ਜਾ ਸਕਦਾ ਹੈ ਕਿ ਕੀ ਦਿੱਕਤ ਹੈ। ਅਗਰ ਕਿਸੇ ਨੂੰ ਲੰਬੇ ਅਰਸੇ ਤੱਕ ਖਾਂਸੀ ਰਹਿ ਰਹੀ ਹੈ ਤਾਂ ਉਹ TB ਹੋ ਸਕਦੀ ਹੈ, ਪਰ ਉਹ ਹੈ ਕਿ ਨਹੀਂ ਇਹਦਾ ਟੈਸਟ ਕਰਕੇ ਹੀ ਪਤਾ ਲੱਗੇਗਾ। ਔਰ ਇੰਪੋਰਟੈਂਟ ਇਹ ਹੈ ਕਿ ਅਗਰ ਕਿਸੇ ਨੂੰ ਲੰਬੇ ਅਰਸੇ ਤੱਕ ਖਾਂਸੀ ਰਹਿ ਰਹੀ ਹੈ ਤਾਂ ਉਹਨੂੰ ਆਪਣਾ ਟੈਸਟ ਜ਼ਰੂਰ ਕਰਾਉਣਾ ਚਾਹੀਦਾ।